ਤੁਹਾਨੂੰ ਕਿਹੜਾ ਫੈਸਟੀਵਲ ਆ ਜਿਹੜਾ ਬਹੁਤ ਵਧੀਆ ਲੱਗਦਾ? ਦੀਵਾਲੀ ਸਭ ਤੋਂ ਅੱਛਾ ਲੱਗਦਾ, ਦੀਵਾਲੀ ਲੱਗਦੀ ਹੈ ਐਂਡ ਹੋਲੀ ਵੀ ਆਏ, ਗੁਰਪੁਰਬ ਸਭ ਤੋਂ ਬੈਸਟ ਲੱਗਦਾ। ਪਰਸਨਲੀ ਦੀਵਾਲੀ ਅੱਛਾ ਲੱਗਦਾ ਬਿਕੋਜ਼ ਇਟਸ ਅ ਕਲਰ ਆਫ ਫੈਸਟੀਵਲ ਆਫ ਲਾਈਟ। ਮੈਨੂੰ ਗੁਰਪੁਰਬ ਅੱਛੇ ਲੱਗਦੇ, ਉਹਦੇ ਵਿੱਚ ਥੋੜੀ ਮਨ ਨੂੰ ਸੈਟੀਸਫੈਕਸ਼ਨ ਹੁੰਦੀ ਆ। ਤਾਂ ਕਰਵਾ ਚੌਥ, ਕਿਉਂਕਿ ਮੈਂ ਰੱਖਦੀ ਨਹੀਂ ਆ ਪਰ ਮੈਨੂੰ ਅੱਛਾ ਲੱਗਦਾ। ਕਿਉਂ? ਇਹ ਲੇਡੀਜ਼ ਦਾ ਤਿਉਹਾਰ ਹੈ ਨਾ, ਰੌਣਕ ਮੇਲਾ ਵਧੀਆ ਵੇਖਣ ਨੂੰ ਮਿਲਦਾ। ਮੇਰਾ ਇਹ ਫੈਸਟਿਵ ਸੀਜ਼ਨ ਪੂਰਾ ਹੀ ਫੇਵਰੇਟ ਆ। दीप वगैरह ही जलाते हैं घर में हम, तो उससे ही अच्छा लगता है बस। और लड़िया वगैरह लगाते हैं घर में। बचपन जो होली का होता सी, बड़े होके दिवाली का कुछ नहीं पता है। करवा चौथ का इरा खर्चे का घर है, मुंडे लिए बहुत खर्चा होता है। बीबिया जी भुखी हैं, इन्हें पानी भी नहीं पी सकती हैं। नहीं, और रज के 4 बजे खा ही लेंदियां ने। फुल झड़ियां नहीं चढ़ाते होंगे सके छोटे होंगे, मैं तो उन्होंने तो भी बहुत डरती सी। थोड़ा देख के करो खर्चा, क्योंकि त्यौहार आ देखो पहलियां डेटा च आ गए ने, तो सैलरी भी नहीं मिलनी। केड़ा त्यौहार है जिहड़ा तुहानू जवा ही नहीं जमा नहीं होली? सत श्री अकाल, तुसीं देख रहे हो प्राइम एशिया टीवी। मैं नीलम क्वीन प्राइम व्यूज प्रोग्राम दे विच स्वागत करदी हां। फेस्टिवल सीजन चल रहा, तुसीं पिछे देख रहे होणे कि खचा खच जिहड़ा बाजार आ, लोकां दे नाल ते गड्डियां दे नाल भरिया होया, पार्किंग बहुत औखी मिल रही है। मार्केट दे विच मैनूं लगदा कि जगह नहीं हैगी खड़न दे लई, इन्ना रश है। मसां असीं लंघ के आए गड्डियां दे विचों विचों दी हो के, क्योंकि फेस्टिवल सीजन चलता पिया। मैं जाके लोकां नूं ये पुछना कि तुहानूं किहड़ा फेस्टिवल आ जिहड़ा बहुत वधिया लगदा? किसे दे फेवरेट हुंदे आ, किसे नूं कोई त्यौहार जमा ही पसंद नहीं हुंदा। देखदे कि लोकां दा फेवरेट फेस्टिवल किहड़ा आ ते किहड़ा फेस्टिवल उहनां नूं जमा ही वधिया नहीं लगदा। आज चलते हैं। किद्दां जी, ठीक हो? हाँ जी वधिया, तुसी सुनाओ? मैं बहुत वधिया, तुसी ठीक हो? हाँ जी वधिया, तुसी दसो? बहुत वधिया। कित्थों दे हो? संगरूर साइड। तुसी? मैं अमृतसर। की करदे हो? इत्थे मैं जॉब करदी हां। कितने साल हो गए? मोहाली च मैनूं 5 साल हो गए। तुसी? मैं भी सेम जॉब करदी हां। वधिया चल रहा? हाँ जी। जिद्दां हुण फेस्टिवल सीजन चलदा पिया आ, रौनक मार्केट दे विच लगी हुई आ, मैं तुहानूं ये पुछना कि तुहानूं किहड़ा फेस्टिवल आ जिहड़ा बहुत वधिया लगदा? ਮੈਨੂੰ ਸਭ ਤੋਂ ਵਧੀਆ ਇੱਕ ਤਾਂ ਦੀਵਾਲੀ ਲੱਗਦੀ ਹੈ ਐਂਡ ਹੋਲੀ ਵੀ ਆਈ ਲਵ। ਦੀਵਾਲੀ ਕਿਉਂ ਵਧੀਆ ਲੱਗਦੀ? ਇੱਦਾਂ ਮਤਲਬ ਸਾਰੀ ਫੈਮਿਲੀਜ਼ ਇਕੱਠੀਆਂ ਹੁੰਦੀਆਂ ਨੇ ਐਂਡ ਮਤਲਬ ਬਸ ਇਹੀ, ਫਿਰ ਘਰ ਰੌਣਕ ਮੇਲਾ ਵਧੀਆ ਵੇਖਣ ਨੂੰ ਮਿਲਦਾ ਹੈ। ਹਾਂ, ਸੋਹਣੇ ਸੋਹਣੇ ਕੱਪੜੇ, ਦੈਟ ਇਜ਼ ਯਾ। ਤੇ ਹੋਲੀ ਤੇ ਸੋਹਣੇ ਸੋਹਣੇ ਕੱਪੜੇ ਨਹੀਂ ਪਾ ਸਕਦੇ, ਉਹ ਤੇ ਪੁਰਾਣੇ ਤੋਂ ਪੁਰਾਣਾ ਕੱਢੀ ਦਾ। ਹਾਂ, ਉਹ ਤੇ ਐਗਜੈਕਟਲੀ ਪੂਰੇ ਪੁਰਾਣੇ ਕੱਪੜੇ ਕੱਢਦੇ ਨੇ ਜਿਹੜੇ ਪੂਰੇ ਫਟੇ ਪੁਰਾਣੇ ਹੁੰਦੇ ਨੇ, ਤਾਂ ਕਿ ਦੁਬਾਰਾ ਧੋਣੇ ਨਾ ਪੈਣ। ਹਾਂਜੀ। ਅੱਛਾ ਜੀ, ਦੀਵਾਲੀ ਤੇ ਹੋਲੀ ਤੁਹਾਡਾ? ਮੇਰਾ ਇਹ ਫੈਸਟਿਵ ਸੀਜ਼ਨ ਪੂਰਾ ਹੀ ਫੇਵਰੇਟ ਆ, ਚੰਗਾ ਲੱਗਦਾ ਜਦੋਂ ਆ ਮਨ ਸਟਾਰਟ ਹੁੰਦਾ। अच्छा, क्यों? जिदा हुण करवा चौथ आ, दिवाली आ, दशहरा आ, ए सारा कुछ मौसम से ही हो जांदा ना, गर्मी तो थोड़ी राहत मिलदी आ, बाकी फेस्टिव ता चलदी रहंदा। तुहानूं होली नहीं वधिया लगदी? हाँ, होली भी ठीक आ। तुसीं भी होली ते पुराने तो पुराने कपड़े कढ़दे? कई तो शॉपिंग करदे कि चिट्टा कुर्ता लैणा जी, इस वारी रंग दिखूगे किहड़े किहड़े लगे। नहीं नहीं, पुराने कपड़े। अच्छा, दिवाली दी खास गल की लगदी तुहानूं? दिवाली की खास गल, वैसे तो दिवाली ते हमेशा मैं घर जाती हाँ, प्रेफर करती हाँ कि छुट्टी लैके मैं घर जावा। एंड दिवाली ते मतलब ये होंगे कि साढ़े फैमिली सारे सारे फैमिली चो आते हैं, ब्रदर सिस्टर सारे कट्ठे होंगे ने। फिर शाम को मतलब हर वारी बाहर जाइए, गुरुद्वारे मत्था टेकन जाइए, दरबार साहब मत्था टेक के आईदा, फैमिली नाल डिनर करीदा। सो दैट वॉज द गुड पार्ट। त्यौहार ਸਾਰਿਆਂ ਦਾ ਨਹੀਂ ਹੁੰਦਾ, ਬਸ ਇੱਕ ਦੋ ਹੀ ਜਿਹੜੇ ਦੋ ਤਿੰਨ ਹੁੰਦੇ ਨੇ, ਹਾਂ ਉਹ ਹੀ ਉਹਨਾਂ ਦਾ ਹੀ ਹੁੰਦਾ। ਚਾ? ਹਾਂ ਜੀ, ਆਬਵੀਅਸਲੀ ਹੁੰਦਾ। ਸ਼ਾਪਿੰਗ ਦਾ ਹੁੰਦਾ, ਖਾਣ ਪੀਣ ਦਾ ਹੁੰਦਾ, ਕਾਹਦਾ ਹੁੰਦਾ? ਓਵਰਆਲ ਓਵਰਆਲ ਹੁੰਦਾ। ਚਲੋ, ਜਿੱਦਾਂ ਹੁਣ ਫੈਸਟੀਵਲ ਸੀਜ਼ਨ ਚੱਲਦਾ, ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਨੂੰ ਫੈਸਟੀਵਲ ਤੇ ਕੀ ਕਹਿਣਾ ਚਾਹੋਗੇ? ਗੁੱਡ ਵਿਸ਼ੇਸ ਤੁਸੀਂ? ਹਾਂ, ਸਾਰੇ ਬਹੁਤ ਵਧੀਆ ਆਪਣੇ ਫੈਮਿਲੀ ਨਾਲ ਫੈਸਟੀਵਲ ਮਨਾਉਣ, ਸਾਰਿਆਂ ਨੂੰ ਬਹੁਤ ਬਹੁਤ ਮਤਲਬ ਸੁੱਖ ਸ਼ਾਂਤੀ ਰੱਖੇ ਘਰ ਰੱਬ ਸਾਰਿਆਂ ਦੇ ਘਰੇ, ਸਾਡੇ ਵੀ ਫੈਮਿਲੀ ਨਾਲ ਇਕੱਠੇ ਹੋ ਕੇ ਮਨਾਓ। ਹਾਂ, ਸਾਰੇ ਸਭ ਆਪਣੀ ਫੈਮਿਲੀਜ਼ ਦੇ ਨਾਲ ਇਕੱਠੇ ਹੋ ਕੇ ਮਨਾਓ। ਓਕੇ, ਥੈਂਕ ਯੂ ਜੀ। ਕਿੱਦਾਂ ਜੀ, ਠੀਕ ਹੋ? ਆਲ ਗੁੱਡ, ਹਾਊ ਆਰ ਯੂ? ਮੈਂ ਬਹੁਤ ਵਧੀਆ, ਕਿੱਥੋਂ ਦੇ ਹੋ? ਆਈ ਐਮ ਫਰੋਮ ਮੋਹਾਲੀ। ਬੈਕਗ੍ਰਾਉਂਡ ਇੱਥੋਂ ਦਾ ਹੀ ਆ? ਨਹੀਂ, ਬੈਕਗ੍ਰਾਉਂਡ ਹੈਦਰਾਬਾਦ। ਅੱਛਾ ਜੀ, ਕਰਦੇ ਕੀ ਹੋ? ਆਈ ਐਮ ਅ ਲਾਇਰ। ਵਧੀਆ ਚੱਲਦਾ? ਹਾਂ, ਠੀਕ ਹੈ। ਕਿਹੜੇ ਕੇਸ ਜ਼ਿਆਦਾ ਆਉਂਦੇ ਆ? ਮੈਂ ਕਾਰਪੋਰੇਟ ਲਾਇਰ। ਅੱਛਾ, ਕਾਰਪੋਰੇਟ। ਅੱਛਾ, ਮਾਰਕੀਟ 'ਚ ਕੀ ਕਰ ਰਹੇ ਸੀ? ਮੈਂ ਕਵਿੰਦਰ ਵਾਈਫ, ਸ਼ੀ ਵਾਂਟਸ ਟੂ ਬਾਈ ਸਮਥਿੰਗ। ਨਾਲ ਕਿਉਂ ਨਹੀਂ ਤੁਸੀਂ ਸ਼ਾਪਿੰਗ ਕਰਨ ਗਏ ਕਿ ਬੋਰ ਹੋ ਜਾਂਦੇ ਨਾ? ਮੈਂ ਗੱਡੀ ਲਗਾ ਕੇ ਆਇਆ ਹੁਣ, ਤੇ ਬਹਾਨਾ ਮਿਲ ਜਾਂਦਾ ਬੰਦਿਆਂ ਨੂੰ ਨਾ, ਗੱਡੀ ਲਾਵੇ ਤੁਸੀਂ ਜਾ ਕੇ ਸ਼ਾਪਿੰਗ ਕਰੋ। ਨਹੀਂ, ਬਹੁਤ ਭੀੜ ਹੈ ਨਾ, ਤਾਂ ਗਾੜੀ ਪਿੱਛੇ ਲਗਾ ਕੇ। ਹਾਂ, ਜਿੱਦਾਂ ਹੁਣ ਫੈਸਟੀਵਲ ਸੀਜ਼ਨ ਚੱਲਦਾ ਪਿਆ, ਤੁਸੀਂ ਕਿਹਾ ਕਿ ਭੀੜ ਆ, ਗੱਡੀ ਲਾਉਣ ਨੂੰ ਵੀ ਨਹੀਂ ਜਗ੍ਹਾ ਸੀ। ਕਿਹੜਾ ਫੈਸਟੀਵਲ ਆ ਜਿਹੜਾ ਤੁਹਾਨੂੰ ਬਹੁਤ ਪਸੰਦ ਆ?
ਮੈਨੂੰ ਪਰਸਨਲੀ ਦੀਵਾਲੀ ਅੱਛਾ ਲੱਗਦਾ ਹੈ ਬਿਕੋਜ਼ ਇਟਸ ਅ ਕਲਰ ਆਫ ਫੈਸਟੀਵਲ ਆਫ ਲਾਈਟਸ ਐਂਡ ਵੀ ਗੈਟ ਟੂ ਈਟ ਅ ਲੋਟ ਆਫ ਥਿੰਗਸ ਇਨ ਵੈਲ ਅੱਛਾ ਜਿੱਦਾਂ ਦੀਵਾਲੀ ਦਾ ਤਿਉਹਾਰ ਤੁਹਾਨੂੰ ਵਧੀਆ ਲੱਗਦਾ ਆ ਕਿਵੇਂ ਸੈਲੀਬ੍ਰੇਟ ਕਰਦੇ ਹੋ ਸ਼ੁਰੂਆਤ ਕਿਵੇਂ ਹੁੰਦੀ ਹੈ ਤੁਹਾਡੇ ਤਿਉਹਾਰ ਦੀ ਜਾਂ ਉਸ ਦਿਨ ਦੀ ਸੋ ਵੀ ਸਟਾਰਟ ਬਾਈ ਕਲੀਨਿੰਗ ਦਾ ਹਾਊਸ ਉਹ ਤਾਂ ਮੈਨੂੰ ਲੱਗਦਾ ਕਲੀਨਿੰਗ ਤਾਂ ਕਾਫੀ ਟਾਈਮ ਪਹਿਲੇ ਸ਼ੁਰੂ ਹੋ ਜਾਂਦੀ ਹੈ ਆਈ ਹੈਲਪ ਮਾਈ ਵਾਈਫ ਇਨ ਕਲੀਨਿੰਗ ਦਾ ਹਾਊਸ ਓਕੇ ਐਂਡ ਦੈਨ ਵੀ ਡੈਕੋਰੇਟ ਆਰ ਹਾਊਸ ਮੇਕ ਸਮ ਰੰਗੋਲੀ ਗੈਟ ਸਮ ਗਿਫਟਸ ਫॉर द ਕਿਡਸ ਆਈ ਡੋਨਟ ਨੋ ਬਟ ਹਾਂ ਆਈ ਕੈਨ ਹੈਲਪ ਹਾਂ ਰਾਈਟ ਓਕੇ ਫਿਰ then we get some sweets and then firecrackers in the evening yeah that's with some friends and families yeah. gift gift bhi dinne ho milde bhi hone hum log wahi jo office se milte hain ya jo milne julne wale hain leke aate hain sweets and all jidda tyohar hunde ya apne ta saal de vich india de vich bahut tyohar hunde ya hai na tyoharan da cha hunda tuhanu zyada nahi ek do tyohar jaise diwali hogi holi hogi major festival ਬਚਪਨ ਚ ਹੋਲੀ ਦਾ ਹੁੰਦਾ ਸੀ ਬੜੇ ਹੋ ਕੇ ਦੀਵਾਲੀ ਦਾ ਹੁੰਦਾ ਹੈ ਚੇਂਜ ਹੋ ਗਿਆ ਅੱਛਾ ਬਚਪਨ ਚ ਹੋਲੀ ਦਾ ਹੁਣ ਕਿਉਂ ਨਹੀਂ ਹੋਲੀ ਦਾ ਉਹਨੂੰ ਬਚਪਨ ਚ ਬਾਹਰ ਜਾ ਕੇ ਦੋਸਤਾਂ ਨਾਲ ਉਹ ਫਿਰ ਦੋਸਤ ਅੱਡ ਅੱਡ ਹੋ ਗਏ ਹੁਣ ਹਾਂ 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 ਐਟਮੋਸਫੇਅਰ ਉਹ ਨਹੀਂ ਰਿਹਾ ਹਾਂ ਹਾਂ ਤਾਂ ਕਰਕੇ ਦੀਵਾਲੀ ਦੀਵਾਲੀ ਤੇ ਇਹ ਹੁੰਦਾ ਨਵੇਂ ਕੱਪੜੇ ਪਾਉਣੇ ਆ ਹੋਲੀ ਤੇ ਇਹ ਹੁੰਦਾ ਪੁਰਾਣੇ ਤੋਂ ਪੁਰਾਣਾ ਕੱਪੜਾ ਲੱਭਣਾ ਪਾਉਣ ਨੂੰ ਤਾਂ ਹੁੰਦਾ ਰਾਈਟ ਰਾਈਟ ਓਕੇ ਪਹਿਲੇ ਹੁੰਦਾ ਸੀ ਹੁਣ ਤਾਂ ਨਹੀਂ ਜ਼ਿਆਦਾ ਹਾਂ ਹਾਂ ਬਟ ਵੈਨ ਯੂ ਆਰ ਕਿਡਸ ਤਾਂ ਹੋ ਜਾਂਦਾ ਰਾਈਟ ਪਟਾਕੇ ਚਲਾਉਂਦੇ ਹੋ ਦੀਵਾਲੀ ਥੋੜੇ ਬਹੁਤ ਜ਼ਿਆਦਾ ਨਹੀਂ ਥੋੜੇ ਬਹੁਤ ਆਈ ਹੈਵ ਅ ਡਾਟਰ 3 ਇਅਰਸ ਓਲਡ ਸ਼ੀ ਲਾਈਕਸ ਇਟ ਸੋ ਆਈ ਡੂ ਇਟ ਵਿਦ ਹਰ ਠੀਕ ਹੈ ਜੀ ਜਿੱਦਾਂ ਫੈਸਟੀਵਲ ਸੀਜ਼ਨ ਚੱਲਦਾ ਪਿਆ ਤੁਸੀਂ ਲੋਕਾਂ ਨੂੰ ਫੈਸਟੀਵਲ ਤੇ ਕੀ ਕਹੋਗੇ ਆਈ ਜਸਟ ਵਾਂਟਡ ਟੂ ਵਿਸ਼ ਏਵਰੀਬਾਡੀ ਅ ਹੈਪੀ ਦੀਵਾਲੀ ਐਂਡ ਅ ਸੇਫ ਸੇਫ ਪਲੇਸ ਸੇਫ ਓਕੇ ਥੈਂਕ ਯੂ ਜੀ ਚੰਗਾ ਲੱਗਾ ਗੱਲ ਕਰਕੇ ਕਿੱਦਾਂ ਜੀ ਠੀਕ ਹੋ ਬੜੀਆ ਮੈਂ ਬੜੀਆ ਕਿੱਥੋਂ ਦੇ ਹੋ 52 ਸੈਕਟਰ ਬੈਕਗ੍ਰਾਉਂਡ ਕਿੱਥੋਂ ਦਾ ਹੈ ਬਿਹਾਰ ਸੇ ਹਾਂ ਕਰਦੇ ਕੀ ਹੋ ਅਭੀ ਯਹਾਂ ਪੈਕਿੰਗ ਦਾ ਕੰਮ ਕਰ ਰਹੇ ਹਾਂ ਵਧੀਆ ਚੱਲਦਾ ਕਦੋਂ ਤੋਂ ਇੱਥੇ ਰਹਿੰਦੇ ਹੋ ਹਮ ਹੋ ਗਏ 20 25 ਸਾਲ ਹੋ ਗਏ ਹਮ 52 ਮੇ ਰਹਤੇ ਪੰਜਾਬੀ ਬੋਲ ਲੈਂਦੇ ਹੋ ਹਾਂਜੀ ਹਾਂਜੀ ਥੋੜੀ ਥੋੜੀ ਸਿੱਖ ਲਈ ਪੂਰੀ ਕਿ ਨਹੀਂ ਨਾ ਥੋੜੀ ਬਹੁਤ ਆਂਦੀ ਹੈ ਥੋੜੀ ਬਹੁਤ ਆਂਦੀ ਹੈ ਕੋਈ ਨਹੀਂ ਜੋ ਤੁਸੀਂ ਬੋਲਣ ਚ ਕੰਫਰਟੇਬਲ ਹੋ ਹਿੰਦੀ ਬੋਲਣ ਚ ਵੀ ਕੰਫਰਟੇਬਲ ਹੋ ਹਿੰਦੀ ਬੋਲੋ ਠੀਕ ਹੈ ਓਕੇ ਕਿਹੜਾ ਫੈਸਟੀਵਲ ਆ ਕਿਹੜਾ ਤਿਉਹਾਰ ਆ ਜਿਹੜਾ ਤੁਹਾਨੂੰ ਬਹੁਤ ਪਸੰਦ ਆ ਆਪਣੇ 1 ਸਾਲ ਦੇ ਵਿੱਚ ਬਹੁਤ ਸਾਰੇ ਤਿਉਹਾਰ ਆਉਂਦੇ ਆ ਤੁਹਾਨੂੰ ਕਿਹੜਾ ਤਿਉਹਾਰ ਵਧੀਆ ਲੱਗਦਾ ਮੇਰੇ ਕੋ ਤਾਂ ਇਹ ਦੀਵਾਲੀ ਸਭ ਤੋਂ ਅੱਛਾ ਲੱਗਦਾ ਕਿਉਂ क्योंकि यार क्योंकि लाइट हम पटाखे वगैरह तो फोड़ते नहीं हम हाँ। दीये वगैरह ही जलाते हैं घर में हम खुद से ही जलाते हैं तो उससे ही अच्छा लगता है बस और लड़िया वगैरह लगाते हैं घर में बस और खाने पीने के कितने के चलाने शौक नहीं है नहीं क्यों बचपन में नहीं वैसे ही बस पहले चलाए थे जब छोटे थे अब छोड़ दिए अब क्योंकि पता है पॉल्यूशन वगैरह इस करके फिर ग्लोबल वार्मिंग की वजह से इस करके नहीं चलाते त्योहार है जो जमा वधिया नहीं लगता होली क्यों बस वैसे लड़ाई होती है दिन ज़्यादा जरूरी तो हाय रंग भी तो लाउंदे ही है लड़ाई ते ध्यान क्यों गया लड़े तो नहीं हो बंदे वो मतलब लोग जो है उसी दिन मतलब वो करते हैं हाँ, लोगों के बीच इस करके अच्छा लगता है इस करके घर पे ही रहते हैं लड़े दिन भी तो लड़े कभी किसी ने मतलब घर पे रहना पटाखे मत फोड़ना बस और अपना खुश रहो हैप्पी रहो कमाओ फूलो फलो थैंक यू किद्दा जी ठीक हो हां जी वधिया जी सुनाओ ਬਹੁਤ ਵਧੀਆ ਮੈਨੂੰ ਪਤਾ ਕਿ ਤੁਹਾਡਾ ਖਾਣ ਪੀਣ ਵਾਲਾ ਕੰਮ ਆ ਇੱਧਰ ਲੱਗੀ ਨਹੀਂ ਜਾਂਦਾ ਜਦ ਰਾਹ ਤੇ ਢਿੱਡ ਨਿਕਲਿਆ ਆ ਲੱਗਣਾ ਹੀ ਆ ਨਾ ਫਿਰ ਆਏ ਆ ਇੱਕ ਤਾਂ ਸ਼ਹਿਰ ਹੋ ਜਾਏ ਲੱਗ ਜਾਂਦੀ ਆ ਖਰਾਕ ਇੱਥੇ ਡਾਈਟ ਦਾ ਨਹੀਂ ਧਿਆਨ ਰੱਖਦੇ ਤੁਸੀਂ ਨਹੀਂ ਡਾਈਟ ਡੂਟ ਦਾ ਕਿੱਥੇ ਖਾਂਦੇ ਪੀਂਦੇ ਘਰਾਂ ਦੇ ਮੁੰਡੇ ਡਾਈਟ ਡੂਟ ਦਾ ਘੱਟ ਹੀ ਧਿਆਨ ਰੱਖਦੇ ਨੇ ਓਕੇ ਠੀਕ ਹੈ ਰੌਣਕਾਂ ਲੱਗੀਆਂ ਪੂਰੀਆਂ ਮਾਰਕੀਟ ਦੇ ਵਿੱਚ ਫੈਸਟੀਵਲ ਸੀਜ਼ਨ ਚੱਲਦਾ ਪਿਆ ਆ ਤੁਹਾਨੂੰ ਕਿਹੜਾ ਤਿਉਹਾਰ ਆ ਜਿਹੜਾ ਬਹੁਤ ਵਧੀਆ ਲੱਗਦਾ ਹੈ ਮੈਨੂੰ ਗੁਰਪੁਰਬ ਸਭ ਤੋਂ ਬੈਸਟ ਲੱਗਦਾ ਕਿਉਂ ਬਾਕੀ ਨਹੀਂ ਵਧੀਆ ਲੱਗਦੇ ਨਹੀਂ ਸਭ ਵਧੀਆ ਆਪਾਂ ਆਪਣੀ ਜਗ੍ਹਾ ਤੇ ਬਟ ਇਹ ਕਿ ਉਸ ਤਿਹਾਰ ਵਿੱਚ ਇੱਕ ਸਕੂਨ ਹੈ ਇੱਕ ਸਾਡਾ ਵਿਰਸਾ ਛੁਪਿਆ ਹੋਇਆ ਹੈ ਇੱਕ ਸਾਡਾ ਇਤਿਹਾਸ ਉਹਦੇ ਨਾਲ ਜੁੜਿਆ ਹੋਇਆ ਸਾਡੇ ਆਉਣ ਵਾਲੀ ਪੀੜ੍ਹੀਆਂ ਨੂੰ ਸਾਡੇ ਆਉਣ ਵਾਲੇ ਬੱਚਿਆਂ ਨੂੰ ਉਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਬਟ ਜੇ ਆਪਾਂ ਨੌਲੇਜ ਦੇਈਏ ਠੀਕ ਹੈ ਜੀ ਤੇ ਨਹੀਂ ਅਦਰਵਾਈਜ਼ ਵੈਸੇ ਲੋਕਲ ਜੇ ਤਿਹਾਰ ਨੇ ਇਹਦਾ ਕੁਝ ਨਹੀਂ ਪਤਾ ਹੈਗਾ ਕਰਵਾ ਚੌਥ ਦਾ ਇਹਦਾ ਖਰਚੇ ਦਾ ਘਰ ਹੈ ਮੁੰਡਿਆਂ ਲਈ ਤਾਂ ਬਹੁਤ ਖਰਚਾ ਹੁੰਦਾ ਹੈ ਤੁਸੀਂ ਕਿਹੜਾ ਵਿਆਹੇ ਹੋ ਨਹੀਂ ਗੱਲ ਵਿਆਹ ਦੀ ਨਹੀਂ ਹੁੰਦੀ ਮਤਲਬ ਦੋਸਤਾਂ ਦੇ ਖਰਚੇ ਹੁੰਦੇ ਨੇ ਹਾਂ ਸੇਲੀ ਦਾ ਬੋਲੋ ਕੱਲ ਨਹੀਂ ਇੱਕ ਮੈਨੂੰ ਫੋਨ ਲਾਇਆ ਕਹਿੰਦਾ ਯਾਰ ਪੈਸੇ ਚਾਹੀਦੇ ਤਾਂ ਨਵਾਂ ਨਵਾਂ ਆਇਆ ਮੈਂ ਕੀ ਹੋਇਆ ਕਹਿੰਦਾ ਯਾਰ ਤੇਰੀ ਭਾਬੀ ਨੂੰ ਸੂਟ ਦੋ ਤਿੰਨ ਦਵਾਏ ਕਹਿੰਦਾ ਇੱਕ ਤੇ ਖੜੀ ਨਹੀਂ ਦੋ ਤਿੰਨ ਦਵਾਣੇ ਪੈ ਗਏ ਕਹਿੰਦਾ ਮੈਂ ਖੜਾ ਹੁਣ ਕਹਿੰਦਾ ਮੇਰਾ ਅਕਾਊਂਟ ਅੜ ਗਿਆ ਨਹੀਂ ਨਹੀਂ ਆਪਣੇ ਨਹੀਂ ਕਹਿੰਦਾ ਨਾਮ ਕਹਿੰਦਾ ਯਾਰ ਮੇਰਾ ਅਕਾਊਂਟ ਨਾ ਫ੍ਰੀਜ਼ ਹੋ ਗਿਆ ਪੈਸੇ ਕਰ ਹੁਣੇ ਦੀ ਹੁਣੇ ਕੱਲ ਕੱਲ ਉਹਨੂੰ 19000 ਰੁਪਏ ਕੀਤਾ ਖੜੇ ਖੜੇ ਉਹਦੀ ਜੇਬ ਚ ਥੋੜੀ ਗਿਆ ਮੇਰੀ ਚ ਗਿਆ ਹੁਣ ਪਤਾ ਨਹੀਂ ਕਦੋਂ ਦਊਗਾ ਕਦੋਂ ਨਹੀਂ ਦਊਗਾ ਮੈਂ ਮੰਗਦ ਵੀ ਨਹੀਂ ਸਕਦਾ ਹਨਾ ਹੋਰ ਉਹੀ ਤਾਂ ਗੱਲ ਹੈ ਨਾ ਅੱਛਾ ਕਿਹੜਾ ਤਿਹਾਰਾ ਜਿਹੜਾ ਨਹੀਂ ਵਧੀਆ ਲੱਗਦਾ ਬਾਹੀ ਜਿਹੜਾ
ਕਰਵਾ ਚੌਥ ਨਹੀਂ ਵਧੀਆ ਲੱਗਦਾ? ਹਾਂ ਮੈਨੂੰ ਜਮਾ ਨਹੀਂ ਵਧੀਆ ਲੱਗਦਾ ਯਾਰ। ਤੁਹਾਡਾ ਕਿਹੜਾ ਖਰਚਾ ਹੁੰਦਾ? ਖਰਚਾ ਨਾ ਹੋਵੇ ਵੈਸੇ ਹੀ ਬਥੇਰੇ ਬੰਦੇ ਦਾ ਹੁੰਦਾ ਹੈ, ਮੁੰਡੇ ਨਾਲ ਮੁੰਡੇ ਦੀ ਜੂਨ ਤੇ ਹੈ ਜਾਣ ਕੇ ਐਵੇਂ ਨਹੀਂ ਵਧੇ, ਨਹੀਂ ਤਾਂ ਤੁਸੀਂ ਕਹੋ ਸਾਨੂੰ ਕਿਹੜਾ ਫਰਕ ਪੈਂਦਾ, ਤੁਸੀਂ ਕਹਿੰਦੇ ਨਹੀਂ ਵਧੇ ਲੱਗਦਾ, ਇਟ ਮੀਨਸ ਤੁਹਾਡਾ ਖਰਚਾ ਹੋਇਆ ਆ। ਨਹੀਂ ਮੇਰਾ ਤਾਂ ਨਹੀਂ ਹੋਇਆ, ਹਾਂ ਮੇਰੇ ਦੋਸਤਾਂ ਦੋਸਤਾਂ ਦਾ ਹੋਇਆ ਯਾਰ, ਨਾਲ ਦੇ ਫਿਰ ਭਾਈਆਂ ਦਾ ਕੋਲ ਮੇਰਾ ਹੋਇਆ 19000 ਰੁਪਿਆ ਹੋਇਆ, ਕੱਲ ਕੱਲ ਹੀ ਹਜੇ ਹੋਇਆ ਦੁੱਖ ਹੋਇਆ। ਅੱਜ ਜਿਹੜਾ ਫੈਸਟੀਵਲ ਸੀਜ਼ਨ ਚੱਲਦਾ, ਤੁਸੀਂ ਕੀ ਕਹੋਗੇ ਲੋਕਾਂ ਨੂੰ? ਲੋਕਾਂ ਨੂੰ ਇਹੀ ਕਹਾਂਗੇ ਕਿ ਵਧੀਆ ਆਪਣੇ ਘਰ ਸੁੱਖ ਸ਼ਾਂਤੀ ਨਾਲ ਮਨਾਓ, ਬਾਹਰ ਐਵੇਂ ਆਲਤੂ ਫਾਲਤੂ ਬਾਹਰਲਾ ਨਾ ਬੜਾ ਖਾਓ, ਚਾਹੇ ਸਾਡਾ ਆਪਦਾ ਕੰਮ ਹੈ ਪਰ ਫਿਰ ਵੀ ਆਪਣਾ ਸਿਹਤ ਦਾ ਧਿਆਨ ਰੱਖੋ ਤੇ ਗੋਡ ਬਲੈਸ ਯੂ। ਮੈਂ ਗਾਣਿਆਂ ਚ ਕਰਦੀ ਆ ਕਰੈਕਟਰ ਤੇ ਸੀਰੀਅਲ ਉਡਾਰੀਆਂ ਚ ਵਧੀਆ ਚੱਲਦਾ। ਹੁਣ ਤਾਂ ਖਤਮ ਹੋ ਗਿਆ, ਹੁਣ ਖਤਮ ਹੋ ਗਿਆ, ਕੰਮ ਵਧੀਆ ਚੱਲਦਾ, ਬਹੁਤ ਵਧੀਆ। ਅੱਛਾ ਠੀਕ ਆ, ਫਿਰ ਤਾਂ ਤੁਹਾਨੂੰ ਲੋਕੀ ਪਛਾਣ ਲੈਂਦੇ ਕਿਉਂਕਿ ਮੈਂ ਸੀਰੀਅਲ ਨਹੀਂ ਦੇਖਦੀ, ਸ਼ਾਇਦ ਮੈਨੂੰ ਨਹੀਂ ਪਛਾਣ ਹੋਈ ਤੁਹਾਡੀ। ਟਾਈਮ ਹੀ ਨਹੀਂ ਹੁੰਦਾ ਜਦੋਂ ਕਿਸੇ ਆਰਟਿਸਟ ਨੂੰ ਮਿਲਦੀ, ਮੈਨੂੰ ਬਹੁਤ ਪੋਜ਼ਿਟਿਵ ਵਾਈਬ ਹੁੰਦੀ। ਵੈਸੇ ਤੁਹਾਡੀ ਲੁੱਕ ਦੇਖ ਕੇ ਲੱਗਦਾ ਪਿਆ ਕਿ ਤੁਸੀਂ ਬਹੁਤ ਪੋਜ਼ਿਟਿਵ ਹੈਗੇ ਹੋ, ਸਮਾਈਲੀ ਫੇਸ ਆ ਤੁਹਾਡਾ, ਤੁਹਾਡੇ ਅੱਖਾਂ 'ਚ ਵੱਖਰਾ ਹੀ ਨੂਰ ਹੈ, ਕਿਸੇ ਨੇ ਪਹਿਲਾਂ ਕਿਹਾ? ਨਹੀਂ ਮੈਂ ਕਹਿੰਦੀ ਮੈਨੂੰ ਕਿਉਂਕਿ ਲੱਗਦਾ ਪਿਆ, ਕਿਉਂਕਿ ਜੇ ਤੁਸੀਂ ਇੱਦਾਂ ਦੇਖਿਆ ਨਾ ਮੈਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਗੱਲ ਕਰ ਲੈਣੀ ਆ, ਮੈਂ ਬਾਹ ਫੜ ਲਈ, ਮੈਂ ਕਿਹਾ ਆ ਜਾਓ ਇੱਧਰ। ਜਿੱਦਾਂ ਫੈਸਟੀਵਲ ਸੀਜ਼ਨ ਚੱਲਦਾ ਪਿਆ, ਤੁਹਾਨੂੰ ਕਿਹੜਾ ਫੈਸਟੀਵਲ ਆ ਜਿਹੜਾ ਬਹੁਤ ਵਧੀਆ ਲੱਗਦਾ? ਜਿਹੜਾ ਬਹੁਤ ਕਰਵਾ ਚੌਥ, ਕਿਉਂਕਿ ਮੈਂ ਰੱਖਦੀ ਨਹੀਂ ਆ ਪਰ ਮੈਨੂੰ ਅੱਛਾ ਲੱਗਦਾ। ਕਿਉਂ? ਇਹ ਲੇਡੀਜ਼ ਦਾ ਤਿਉਹਾਰ ਹੈ ਨਾ, ਤਾਂ ਕਰਕੇ। ਨਹੀਂ ਜੈਂਟਸ ਦਾ ਵੀ ਆ, ਉਹਦੀ ਉਮਰ ਲਈ ਲੰਬੀ, ਉਹਨਾਂ ਦੇ ਤਾਂ ਵਿਚਾਰਿਆਂ ਦਾ ਜੇਬ ਤੋਂ ਹੀ ਜਾਂਦਾ, ਤੇ ਜਿਹੜੀਆਂ ਬੀਬੀਆਂ ਸਾਰਾ ਦਿਨ ਭੁੱਖੀਆਂ ਰਹਿੰਦੀਆਂ ਉਹ ਹੈ ਦੇਖੀਆਂ, ਬੀਬੀਆਂ ਜਿਹੜੀਆਂ ਭੁੱਖੀਆਂ ਰਹਿੰਦੀਆਂ, ਪਾਣੀ ਵੀ ਨਹੀਂ ਪੀ ਸਕਦੀਆਂ। ਨਹੀਂ ਉਹ ਰੱਜ ਕੇ 4 ਵਜੇ ਖਾ ਹੀ ਲੈਂਦੀਆਂ ਨੇ। ਤੁਸੀਂ ਕਦੇ ਨੀ ਰੱਖਿਆ? ਮੈਂ ਨੀ ਰੱਖਿਆ, ਬੰਦਿਆਂ ਦੀ ਸਾਈਡ ਲੈਂਦੇ ਪਏ ਰੱਖਿਆ ਹੋਵੇ ਨਾ, ਤੁਹਾਨੂੰ ਬੀਬੀਆਂ ਦਾ ਦੁੱਖ ਪਤਾ ਹੋਵੇ। ਹੁਣ ਤੁਸੀਂ ਆਪ ਹੀ ਦੇਖੋ ਵਿਚਾਰਿਆਂ ਨੇ ਬੱਚੇ ਵੀ ਗੋਦੀ ਚੁੱਕੇ ਆ ਨਾ, ਬੀਬੀਆਂ ਸਾਰੀ ਮਤਲਬ ਸਾਰੀ ਉਮਰ ਚੱਕਦੀਆਂ, ਬੰਦੇ ਇੱਕ ਦਿਨ ਚੱਕ ਕੇ ਤੁਸੀਂ ਉਹਨਾਂ ਦੀ ਸਾਈਡ ਬੜੀ ਲੈਂਦੇ ਪਏ, ਕਿਸੇ ਨੇ ਤਾਂ ਲੈਣੀ ਆ। ਇਹ ਵੀ ਗੱਲ ਆ ਨਾ, ਫਿਰ ਬੰਦਿਆਂ ਨੂੰ ਜ਼ਿਆਦਾ ਸਿੰਪਤੀ ਮਿਲਦੀ ਕਿ ਬੀਬੀ ਕੋਈ ਸਾਈਡ ਲੈ ਰਹੀ ਬੰਦਿਆਂ ਦੀ, ਹੈ ਨਾ। ਕਿਹੜਾ ਤਿਉਹਾਰ ਆ ਜਿਹੜਾ ਜਮਾ ਹੀ ਨਹੀਂ ਵਧੀਆ ਲੱਗਦਾ? ਮੈਨੂੰ ਕਿਹੜਾ ਤਿਉਹਾਰ ਆ ਜਿਹੜਾ ਜਮਾ ਹੀ ਨਹੀਂ ਵਧੀਆ ਲੱਗਦਾ, ਕਦੀ ਸੋਚਿਆ ਹੀ ਨਹੀਂ ਮੈਂ। ਸਾਰੇ ਵਧੀਆ, ਸਾਰੇ ਵਧੀਆ ਲੱਗਦੇ ਆ। ਕਈ ਵਾਰੀ ਹੁੰਦਾ ਨਾ ਕਿਸੇ ਨੂੰ ਕਹਿੰਦਾ ਕਿ ਨਹੀਂ ਆ ਨਹੀਂ ਵਧੀਆ ਲੱਗਦਾ, ਆ ਨਹੀਂ ਵਧੀਆ ਲੱਗਦਾ। ਮੈਨੂੰ ਮਤਲਬ ਵਧੀਆ ਲੱਗਦੇ ਨੇ ਪਰ ਆ ਜਿਹੜੀ ਦੀਵਾਲੀ ਦੇ ਪਟਾਕੇ ਪਟੂਕੇ ਨਹੀਂ ਚੰਗੇ ਲੱਗਦੇ ਕਿਉਂਕਿ ਪੋਲਿਊਸ਼ਨ ਹਨਾ। ਤੁਸੀਂ ਚਲਾਉਂਦੇ ਹੋ ਪਟਾਕੇ ਜਾਂ ਪਹਿਲਾਂ ਚਲਾਏ? ਨਹੀਂ ਨਹੀਂ ਮੈਂ ਨਹੀਂ ਚਲਾਏ ਕਦੇ, ਕਦੇ ਵੀ ਨਹੀਂ ਚਲਾਏ, ਨਹੀਂ ਮੈਂ ਨਹੀਂ ਚਲਾਉਂਦੀ, ਨਹੀਂ ਮੈਂ ਨਹੀਂ ਚਲਾਉਂਦੀ। ਲੈ ਕੇ ਨਹੀਂ ਦਿੱਤੇ ਕਦੇ? ਨਹੀਂ ਨਹੀਂ, ਫੁੱਲ ਝੜੀਆਂ ਦੀਆਂ ਚੜਾਉਂਦੇ ਹੁੰਦੇ ਸੀਗੇ ਛੋਟੇ ਹੁੰਦੇ, ਮੈਂ ਤਾਂ ਉਹਨਾਂ ਤੋਂ ਵੀ ਬਹੁਤ ਡਰਦੀ ਸੀ। ਓਕੇ ਓਕੇ, ਕਿਉਂਕਿ ਇਹ ਮੈਨੂੰ ਨਹੀਂ ਚੰਗੇ ਲੱਗਦੇ ਹੈਗੇ। ਹੁਣ ਜਿੱਦਾਂ ਫੈਸਟੀਵਲ ਸੀਜ਼ਨ ਚੱਲਦਾ ਪਿਆ ਆ, ਤੁਸੀਂ ਲੋਕਾਂ ਨੂੰ ਇਹਦੇ ਤੇ ਕੀ ਕਹੋਗੇ? ਲੋਕਾਂ ਨੂੰ ਕੀ ਕਹਾਂ ਦੱਸੋ, ਉਹੀ ਤਿਉਹਾਰ ਚੱਲਦੇ ਪਏ ਆ। ਹਾਂ ਉਹੀ ਕਹਿੰਦੀ ਆ ਕਿ ਆਪਣਾ ਦੇਖ ਕੇ ਜੇਬ ਦੇਖ ਕੇ ਖਰਚਾ ਕਰੋ, ਹਨਾ, ਕਿਉਂਕਿ ਸਭ ਦੀਆਂ ਲੋੜਾਂ ਨੇ, ਜ਼ਰੂਰਤਾਂ ਨੇ, ਬੰਦੇ ਨੇ ਵਿਚਾਰੇ, ਲੇਡੀਜ਼ ਵੀ ਕੰਮ ਕਰਦੀਆਂ ਨੇ ਪਰ ਜ਼ਿੰਮੇਵਾਰੀਆਂ ਨੇ, ਥੋੜਾ ਦੇਖ ਕੇ ਕਰੋ ਖਰਚਾ, ਕਿਉਂਕਿ ਤਿਉਹਾਰ ਆ ਦੇਖੋ, ਪਹਿਲੀਆਂ ਡੇਟਾਂ ਚ ਆ ਗਏ ਨੇ ਤੇ ਸੈਲਰੀ ਵੀ ਨੀ ਮਿਲਣੀ, ਮਹੀਨਾ ਅਖੀਰਲਾ, ਹਾਂ ਕਿੰਨਾ ਮੁਸ਼ਕਲ ਹੋ ਜਾਣਾ ਹਨਾ। ਚਲੋ ਮੈਨੂੰ ਬਹੁਤ ਚੰਗਾ ਲੱਗਾ ਗੱਲ ਕਰਕੇ ਤੁਹਾਨੂੰ, ਥੈਂਕ ਯੂ। ਓਕੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਰਦਾਰ ਜੀ ਨੇ ਸੁਣੀ ਨੀ ਤੁਹਾਡੀ? ਕੋਈ ਗੱਲ ਨੀ, ਕੀ ਹਾਲ ਚਾਲ? ਬੜੀਆ, ਤੁਸੀਂ ਸੁਣਾਓ? ਅਸੀਂ 11 ਫੇਸ। ਬੈਕਗ੍ਰਾਉਂਡ ਕਿੱਥੋਂ ਲਿਆ? ਮੇਰਾ ਬਠਿੰਡੇ, ਇਹਨਾਂ ਦਾ ਚੰਡੀਗੜ੍ਹ। ਅੱਛਾ ਜੀ, ਕੀ ਕਰਦੇ ਹੋ ਤੁਸੀਂ? ਮੈਂ ਹਾਊਸ ਵਾਈਫ ਹਾਂ, ਵੈਸੇ ਬੇਸਿਕਲੀ ਆਰਕੀਟੈਕਟ ਆ, ਕੁਆਲੀਫਿਕੇਸ਼ਨ ਚ ਇਹ ਐਡਵੋਕੇਟ ਹਾਈ ਕੋਰਟ ਚ। ਅੱਛਾ ਠੀਕ ਹੈ, ਤੇ ਮਾਰਕੀਟ ਚ ਫੈਸਟੀਵਲ ਚੱਲਦੇ ਪਏ, ਸ਼ਾਪਿੰਗ ਕਰਨ ਆਏ ਸੀ? ਨਹੀਂ, ਅਸੀਂ ਤਾਂ ਸਿਰਫ ਕਰਾਊਡ ਦੇਖਣ ਆਏ ਸੀ। ਓਕੇ ਠੀਕ ਹੈ, ਕਿਹੜਾ ਫੈਸਟੀਵਲ ਆ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ ਆ, ਜਿਹੜਾ ਮਤਲਬ ਸਾਲ ਦੇ ਵਿੱਚ ਸਾਡੇ ਭਾਰਤ ਦੇਸ਼ 'ਚ ਪੰਜਾਬ 'ਚ ਕਿੰਨੇ ਸਾਰੇ ਤਿਉਹਾਰ ਆਉਂਦੇ, ਕਿਹੜਾ ਤਿਉਹਾਰ ਤੁਹਾਨੂੰ ਬਹੁਤ ਵਧੀਆ ਲੱਗਦਾ? ਮੈਨੂੰ ਗੁਰਪੁਰਬ ਅੱਛੇ ਲੱਗਦੇ ਆ। ਹੇ ਕਿਉਂ? ਕਿਉਂਕਿ ਉਹਦੇ ਵਿੱਚ ਥੋੜੀ ਮਨ ਨੂੰ ਸੈਟੀਸਫੈਕਸ਼ਨ ਹੁੰਦੀ ਆ, ਇਹ ਮੈਨੂੰ ਸਾਰੀ ਤਾਂਤ ਭਾਂਤ ਜੀ ਚੰਗੀ ਨਹੀਂ ਲੱਗਦੀ, ਤੁਸੀਂ ਮੈਨੂੰ ਦੇਖਿਆ ਵੀ ਹੋਣਾ, ਮੈਂ ਸਿੰਪਲ ਆ, ਇਸ ਕਰਕੇ ਮੈਨੂੰ ਬਿਲਕੁਲ ਹੀ ਅੱਛਾ ਲੱਗਦੀਆਂ ਇਹ ਚੀਜ਼ਾਂ। ਕਿਹੜਾ ਤਿਉਹਾਰ ਆ ਜਿਹੜਾ ਤੁਹਾਨੂੰ ਜਮਾ ਹੀ ਨਹੀਂ ਪਸੰਦ? ਜਮਾ ਨਹੀਂ, ਹੋਲੀ। ਹੋਲੀ ਨਹੀਂ ਪਸੰਦ? ਕਿਉਂ? ਨਾ ਨਾ, ਰੰਗਾਂ ਦਾ ਤਿਉਹਾਰ, ਰੰਗਾਂ ਦਾ ਤਿਉਹਾਰ, ਰੰਗ ਹੁੰਦੇ ਸਿਰਫ ਡਰਾਈ, ਲੋਕੀ ਬੜਾ ਮੀਨਸ ਗਿੱਲੇ ਗਿੱਲੇ ਰੰਗ ਪਾ ਦਿੱਤੇ, ਕਿਸੇ ਨੇ ਕਿਸੇ ਦੇ ਮਹੀਨਾ ਮਹੀਨਾ ਲਾਦੇ ਆ ਨਾ, ਤੁਸੀਂ ਔਰਗੈਨਿਕ ਕਲਰਸ ਨਾਲ ਖੇਲੋ ਤਾਂ ਅੱਛਾ ਲੱਗਦਾ। ਤੁਸੀਂ ਖੇਡੇ ਹੋ ਕਦੀ ਹੋਲੀ? ਨੈਵਰ, ਕਦੀ ਨਹੀਂ ਖੇਡੇ? ਨਾ, ਮੇਰੇ ਘਰ ਕਿਸੇ ਨੂੰ ਨਹੀਂ ਪਸੰਦ, ਕਿਉਂਕਿ ਸਭ ਲੰਬੇ ਲੰਬੇ ਵਾਲ ਨੇ, ਵਾਲਾਂ ਚੋਂ ਨਹੀਂ ਨਿਕਲਦੀ।
अच्छा ठीक है, जिदा हम फेस्टिवल सीजन चलता पिया, तुसी लोकां नू इना दिना ते की कहोगे? मैं ही कहांगे कोई भी त्यौहार मनाना सेफली मनाओ बस। ठीक है, मैनू चंगा लगा जी गल करके, थैंक यू। ओके, सो प्राइम व्यूज प्रोग्राम तुसी देख रहे सीगे ते मैं फेस्टिवल्स दे बारे पुछा कि केड़ा फेस्टिवल है जेड़ा तुहानू पसंद आ, तुसी लोकां दा जवाब सुन लिया, तुहानू भी सेम क्वेश्चन कर दी हाँ, तुहाडा की जवाब आ, तुहाडा फेवरेट फेस्टिवल केड़ा, कमेंट करके जरूर दस्यो। जे मैं अपनी गल करा, मैनू हर एक त्यौहार वधिया लगता, मैनू होली दा त्यौहार भी वधिया लगता, हर एक फेस्टिवल वधिया लगता, मैनू गुरपुरब भी वधिया लगदे, पता नहीं मैनू चा हुंदा आ, खाण पीण दा बड़ा चा हुंदा मैनू, मैनू किसी भी धर्म का त्यौहार होवे, जिहड़ा मर्जी जिथे मर्जी का होवे, मैनू हर एक त्यौहार का चा हुंदा। ये नहीं है कि मैं कैमरे के उत्ते बोल रही हाँ, मैनू जैनुअनली हरेक फेस्टिवल बहुत ही पसंद आ। बाकी प्रोग्राम तुहानू किवें लग्या कमेंट करके दस्सो, जे वधिया लगे उहनू लाइक भी करो शेयर भी करो। हुण मैनू नीलम कुई नू ते मेरे कैमरामैन मनराज नू दिओ इजाजत, तुसीं देदे रहो प्राइम इनिशिएटिव, तुहाडा अपना तुहाडे लई, टेक केयर, बाय बाय, सत श्री अकाल।